जी अस्सलाम वालेकुम सारे वीरां नूं मेरी तरफों सलाम होवे ते उम्मीद करना कि अल्लाह पाक तुहाडे ते खैरियत करे जिथे भी तुसी जे अल्लाह पाक तुहानू नज़र बद तो बचावे ते करोना वायरस तो बचावे ते दुआ गो तुहाडे वास्ते सारे वास्ते सारे इंसानां वास्ते। ते जनाब एक छोटा जिहा चैनल बनाया तुहाडे वास्ते उहदे च हॉर्स दी घोड़ियां दी हाईलाइट्स बना के खूबसूरत जिहड़े घोड़े ने ये तो चलो अपना चैनल हो गया मंडी के बारे जो कि मंडी की वीडियो बनाने उन्हें रेट शेट दसने हैं लेकिन ये जिहड़ा चैनल है इहदे विच एक अगर तुहाडे कोल कोई शौक है तो फिर शौक की अच्छी तरह बना के अच्छी तरह शौक विखावांगे उन्दे विच उस चैनल दे विच ते ओह जरा देखो उनका लिंक जरा डिस्क्रिप्शन दे विच है ते ना जिहड़ा आपां उनका रख्या चैनल का वह क्योंकि तुसीं मेरे वीर जे मेरे बुजुर्ग जे मेरे बेटे जे तुसीं मेरे भरा जे तुहाडे नाल मशवरा करदा पिया कि उनका चैनल का नाम आपां रख्या जी हॉर्स पाकिस्तान हॉर्स वीडियो फोटोग्राफी पाकिस्तान हॉर्स वीडियो फोटोग्राफी उन्दे ते जनाब काम कर रहे हैं और ज़्यादा तो ज़्यादा जिहड़ा आपां इंशाअल्लाह ताला तुहाडी मदद नाल तुहाडे तावन नाल तुहाडी मदद नाल ये जिहड़ा आपां काम इंशाअल्लाह इस तरह अगे जाके लैके जाना है ताकि साडे वीरां नूं साडे बच्चियां नूं ये शौक ये पैदा होवे और ये अच्छा शौक पैदा होवे ते असीं इंशाअल्लाह ताला इस फन नूं इस सकाफत नूं असीं अगे लैके चलिए ते उस चैनल नूं भी सबसक्राइब करो मेरे नूं ते जिहड़ा हैगा ना ज़्यादा तो ज़्यादा शेयर करो लोगों नूं दोस्तों नूं दसो ताकि आपां जिहड़ा उहदे च भी कम नाल इस चैनल दे नाल इंशाअल्लाह ताला तुहाडी मुहब्बत नाल ये आपां कम ये जारी करना ते हुण जिहड़ा ए छोटी जों दी वीडियो होगी तुसीं बोर नहीं होवोगे ते वो इंशाअल्लाह ताला हुण जा रहे हैं असीं। दूसरी गल है कि हुण जा रहे हैं वो अलीवन सफदरवाल माशाअल्लाह उन्होंने जी बिजनेस शुरू कर लिया जनाब वो एक घोड़ी तो हुण घोड़ियां ले आ रहे हैं माशाअल्लाह तरक्कियां हो गई ने ते कल जिहड़ी वीडियो मैं सट्टी है गुजरात दे विच जिहड़ी घोड़ी दी सी जिन्ने पैसे मंगदा सी तुहानूं पता लग गया बहुत खूबसूरत है ते हुण पता करने आ कि सफदर भाई जी घोड़ी लैके आए ने मैंने बुलाया वीडियो वास्ते मैं क्या जनाब मैं हाजिर हाँ मैं आना थोड़े को वेखने कि यह कि रेट मंगते वो 70,000 रुपए की घोड़ी तो घोड़ी भी जरा वेख लिया जे तो यह भी घोड़ी वेख लिया जे पलड़े च पा के तुम फिर सारा चानन हो जाएगा ठीक हो गया तो माशाला जो है ना ये अज सफदर भाई को घोड़ी वेखने कि घोड़ी की है तो किस तरह की घोड़ी है तो वीडियो में लाइक एंड शेयर जरूर कीजिएगा तो चलने दूसरी गल मेरे दोस्त कहते हैं वीडियो बहुत लंबी बना दे जे जनाब तुसी वीडियो पूरी वेख्या करो ये तुहाडे बुढ़े यार दी वीडियो है तुहाडे भरा दी वीडियो है तो ये नहीं भी थोड़ी जी वेख के तो फिर अगों वेख के तो फिर अगों वेख के यार एवें ना करया करो ये प्यार दा कुछ सबूत है पूरी वीडियो मेरा चैनल तुसी वेख्या करो फिर जिहड़ा दिल है ना मेरा भी करता है कि मैं बुढ़ा बाबा मोटरसाइकिल दे उत्ते बह बह के आई करदा करदा जाना तो यार साडा इन्ना भी हक नहीं बनता किस बाबे यार दी पूरी वीडियो वेख्या करो पूरी वेख्या करो यार ठीक है तो चलो फिर चलने फिर सारी फिर हकीकत फिर अगे जाके दस रहे तो वो जी वीडियो है आ जी आप बनानी है इन्हें भी डिस्क्रिप्शन के बच्चे तो जी हाईलाइट्स बना दे पे चैनल जोड़ा नवा चैनल बनाया पाकिस्तान हॉर्स वीडियो फोटोग्राफी उनका लिंक डिस्क्रिप्शन के बच्चे गए कई यार मैं कहते थानू तो लभद ही नहीं पाया लभो यार मैं जो लभ लैंदा तुहाडे वास्ते जिहड़ी दूर जाके घोड़े तो तुसीं डिस्क्रिप्शन चो लिंक ही नहीं लभ सकते ठीक है तो इंशाअल्लाह तुहाडा सलाम अर्ज करना जनाब तुहाडियां दुआवां ने ते अल्लाह पाक तुहानू करम करे तो तुहाडे ते रहमत करे अल्लाह। एक छोटा जिहा कस्बा है टिब्बी अंबो असीं उत्थे हां ते तुसीं पहले भी उस बंदे नूं जाणदे जे मिले होए जे देखिया भी जे ते माशाअल्लाह उहनां दा नाम है सफदर जिहड़े कि बाहर उहनां दा छोटा भाई इत्थे अली वो अगे भी उन्होंने घोड़ियाँ एक सेल आउट की है जड़ी गई सियालकोट 1,38,000 रुपए की इन्होंने पहली सेल आउट की सी उस तो बाद फिर एक घोड़ी लैके आए वो जवेद साहब ने खरीदी उस तो बाद माशाल्लाह फिर इन्हों का सिलसिला जोड़ा है वो ये जारी है घोड़ियाँ लैके आ रहे हैं घोड़ियाँ वेच रहे हैं तो अल्लाह पाक इन्हों होर जी तरक्की दे अज की जी वीडियो असं बना रहे हैं उन्हें एक उन्होंने कोल घोड़ी है खूबसूरत घोड़ी है और खुद ही तुसी देख लवो कि वह कितनी कि खूबसूरत है क्योंकि मैं अपने मुँह की तुम दसा ए सामने घोड़ी है तो जनाब ये घोड़ी की जी नस्ल
ਉਹ ਵੀ ਤੁਹਾਨੂੰ ਅਸੀਂ ਮਾਸ਼ਾਅੱਲਾ ਜਿਹੜਾ ਅਲੀ ਹੈ ਇਹ ਅਲੀ ਭਾਈ ਨੇ ਅਤੇ ਘੋੜੀ ਤੁਸੀਂ ਦੇਖ ਲਈ ਹੈ ਘੋੜੀ ਹੋਰ ਵੀ ਤੁਹਾਨੂੰ ਅਸੀਂ ਇਹਨਾਂ ਦੀ ਪਹਿਲਾਂ ਪੈਰ ਸ਼ਹਿਰ ਤੁਹਾਨੂੰ ਦਿਖਾ ਦਿੰਦੇ ਹਾਂ ਬਕਾਇਦਾ ਪੰਜ ਕਲਿਆਣ ਘੋੜੀ ਹੈ ਜੀ ਇਹ ਦੋ ਪੈਰ ਤੁਸੀਂ ਵੇਖ ਲਓ ਮਾਸ਼ਾਅੱਲਾ ਨਲੀਆਂ ਨੁਲੀਆਂ ਸਾਫ਼ ਹੈਗੀਆਂ ਨੇ ਪੈਰ ਵੀ ਉਹਦੇ ਸਾਫ਼ ਹੈਗੇ ਨੇ ਉਹਦੇ ਮੁਕਾਬਲੇ 'ਚ ਦੋ ਪੈਰ ਪਿਛਲੇ ਉਹ ਵੀ ਬਿਲਕੁਲ ਸਾਫ਼ ਹੈਗੇ ਨੇ ਘੋੜੀ ਦਾ ਤੁਹਾਨੂੰ ਜਿਹੜਾ ਹੈਗਾ ਨਾ ਉਹ ਬਾਡੀ ਜਿਹੜਾ ਸਟਰਕਚਰ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਇਹਦਾ ਜਿਹੜਾ ਹੈਗਾ ਜਾਦਾਂ ਤੋਂ ਲੈ ਕੇ ਅਤੇ ਪਿੱਛੇ ਗਾਮਚੀ ਤੀਕਰ ਅਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਅਸੀਂ ਇਹਦਾ ਜਿਹੜਾ ਨਾ ਉਹ ਸਾਡੇ ਕੋਲ ਅੱਜ ਇੰਚੀ ਟੇਪ ਤਾਂ ਨਹੀਂ ਹੈਗੀ ਲੇਕਿਨ ਅਸੀਂ ਤੁਹਾਨੂੰ ਇਹਦਾ ਜਿਹੜਾ ਹੈ ਉਹ ਗਿੱਠਾਂ ਦੇ ਨਾਲ ਹੀ ਦੱਸਾਂਗੇ ਕਿਉਂਕਿ ਲੋਕ ਵੀਡੀਓ ਦੇ ਵਿੱਚ ਅਕਸਰ ਕਹਿੰਦੇ ਨੇ ਜੇ ਬਾਬਾ ਜੀ ਜੇ ਅਗਰ ਗਿੱਠਾਂ ਦੇ ਵਿੱਚ ਤੁਸੀਂ ਦੱਸੋਗੇ ਤਾਂ ਤੁਹਾਨੂੰ ਇੰਚੀ ਟੇਪ ਦਾ ਇੰਚੀਆਂ ਦਾ ਤਾਂ ਪਤਾ ਹੀ ਨਹੀਂ ਹੈਗਾ ਲੇਕਿਨ ਮੈਂ ਤੁਹਾਨੂੰ ਇਹ ਗੱਲ ਦੱਸ ਦੇਵਾਂ ਕਿ ਇੰਚੀਆਂ ਦੇ ਵਿੱਚ ਇਹ ਹੈਗਾ ਕਿ ਮੈਂ ਆਪਣੀ ਗਿੱਠ ਨੂੰ ਨਾਪਿਆ ਸੀ ਮੇਰੀ ਗਿੱਠ ਜਿਹੜੀ ਹੈਗੀ ਨਾ ਯਾਨੀ ਕਿ ਅਗਰ 7 ਗਿੱਠਾਂ ਕੱਦ ਹਾਈਟ ਹੁੰਦੀ ਹੈ ਘੋੜੀ ਦੀ ਅਤੇ ਇਹਦਾ ਮਤਲਬ ਹੈ 7 ਗਿੱਠਾਂ ਦਾ ਮਤਲਬ ਹੈ 60 ਇੰਚ 7 ਇੰਚ ਜਿਹੜੀ ਹੈ ਮੇਰੀਆਂ 7 ਗਿੱਠਾਂ ਦੀ ਉਹ ਜਿਹੜੀ ਹੈਗੀ ਹੈ ਉੱਚਾਈ ਹੈਗੀ ਉਹਦੀ ਲੰਬਾਈ ਹੈਗੀ ਹੈ ਅਤੇ ਜਨਾਬ ਇਹ ਘੋੜੀ ਮਾਸ਼ਾਅੱਲਾ ਤੁਹਾਨੂੰ ਪਿੱਛੋਂ ਵੀ ਅਸੀਂ ਵਿਖਾ ਦਿੱਤੀ ਹੈ ਅਤੇ ਬਕਾਇਦਾ ਜਿਹੜਾ ਹੈਗਾ ਨਾ ਘੋੜੀ ਦੇ ਉੱਤੇ ਅਲੀ ਬੈਠ ਕੇ ਵੀ ਇਹਦੀ ਟਰਾਈ ਸ਼ਰਾਈ ਜਿਹੜਾ ਹੈਗਾ ਨਾ ਉਹ ਤੁਹਾਨੂੰ ਦਿਖਾਵੇਗਾ ਇਹ ਅਲੀ ਦੇ ਦੋਸਤ ਹੈਗੇ ਨੇ ਨਾਲ ਜਿਹੜੇ ਕਿ ਮਾਸ਼ਾਅੱਲਾ ਇੱਕੋ ਹੀ ਪਿੰਡ ਸਮਝ ਲਓ ਇੱਕ ਜਗ੍ਹਾ ਦੇ ਉੱਤੇ ਰਹਿੰਦੇ ਨੇ ਅਤੇ ਘੋੜੀ ਦੀ ਜਿਹੜੀ ਹੈ ਘੋੜੀ ਦੇ ਬਾਰੇ 'ਚ ਮਾਲੂਮਾਤ ਲੈਂਦੇ ਹਾਂ ਅਲੀ ਸਾਹਿਬ ਕੋਲੋਂ ਜੀ ਅਸਲਾਮ ਵਾਲੇਕਮ ਅਲੀ ਭਾਈ ਅੱਛਾ ਅਲੀ ਭਾਈ ਤੁਸੀਂ ਮਾਸ਼ਾਅੱਲਾ ਕਾਰੋਬਾਰ ਆਪਣਾ ਜਿਹੜਾ ਹੈਗਾ ਉਹ ਸ਼ੁਰੂ ਹੋ ਚੁੱਕਿਆ ਹੈ ਅੱਲਾ ਪਾਕ ਤਾਲਾ ਤੁਹਾਨੂੰ ਬਹੁਤ ਤਰੱਕੀ ਦੇਵੇ ਅਤੇ ਅਲੀ ਭਾਈ ਤੁਸੀਂ ਇਹ ਦੱਸੋ ਕਿ ਘੋੜੀ ਜਿਹੜੀ ਉਹ ਪਹਿਲੀ ਜਿਹੜੀ ਆਪਣੇ ਕੋਲ ਮੁਸ਼ਕਨ ਘੋੜੀ ਸੀ ਉਹ ਵੇਚ ਦਿੱਤੀ ਅਤੇ ਮਾਸ਼ਾਅੱਲਾ ਉਹ ਜਵੇਜ ਜਿਹੜੇ ਹੈਗੇ ਨੇ ਸਾਊਦੀ ਅਰਬ ਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਨੇ ਖਰੀਦ ਲਈ ਹੁਣ ਤੁਸੀਂ ਇਹ ਇੱਕ ਨਵੀਂ ਘੋੜੀ ਲੈ ਕੇ ਆ ਗਏ ਜੇ ਅਤੇ ਇਹ ਕਿਉਂਕਿ ਦੇਖੋ ਮੰਡੀਆਂ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਕੁਛ ਐਸੇ ਨੇ ਕਿ ਪਰਸੋਂ ਇੱਕ ਘੋੜੀ ਦੀ ਮੈਂ ਵੀਡੀਓ ਸੱਟੀ ਹੈ ਗੁਜਰਾਤ ਦੀ ਮੰਡੀ ਦੇ ਉੱਥੇ ਘੋੜੀ ਇਕਾਈ ਸੀ ਚੀਨੀ ਉਹ ਵੀ ਅਤੇ ਉਹ ਚੀਨੀ ਘੋੜੀ ਜਿਹੜੀ ਹੈ ਉਹਦੀ ਮੈਂ ਵੀਡੀਓ ਸੱਟੀ ਹੈ ਉਹਦੇ 'ਚ ਦੇਖਿਆ ਜਾਵੇ ਨਾ ਤਾਂ ਉਹਦਾ ਚੀਨਾ ਰੰਗ ਹੈਗਾ ਸੀ ਇਹਦਾ ਵੀ ਚੀਨਾ ਸੀ ਉਹ ਹੁਣ ਬੰਦਾ ਮੰਗਦਾ ਸੀ ਮੁਸਤਫਾ ਉਹਦਾ ਨਾਂ ਸੀ 70,000 ਰੁਪਈਆ ਮੰਗਦਾ ਸੀ ਉਹਦਾ ਕੋਈ ਗਾਹਕ ਗੂਕ ਲੱਗ ਗਿਆ ਲੋਕਾਂ ਨੇ ਮੈਨੂੰ ਫੋਨ ਵੀ ਕੀਤਾ ਮੈਂ ਕਿਹਾ ਜੀ ਉਹ ਤਾਂ ਮੰਡੀ ਦੇ ਵਿੱਚ ਆਪਣੀ ਘੋੜੀ ਮਾਸ਼ਾਅੱਲਾ ਹੈਗੀ 5 ਕਲਿਆਣ ਹੈ ਇਹਦੀ ਕੋਈ ਖਸੂਸੀਅਤ ਦੱਸੋ ਕਿ ਜਿਹੜਾ ਹੈਗਾ ਨਾ ਇਹਦੇ 'ਚ ਕੀ ਖਸੂਸੀਅਤ ਕੀ ਹੈਗੀਆਂ ਨੇ ਕਿਉਂਕਿ ਮੈਂ ਤਾਂ ਵੀਡੀਓ ਬਣਾਉਣ ਵਾਸਤੇ ਆਇਆ ਤੁਹਾਡੇ ਕੋਲ ਘੋੜੀ ਹੈ ਮਾਸ਼ਾਅੱਲਾ ਤੁਸੀਂ ਖਰੀਦੀ ਹੈ ਇਹਦੇ ਵਿੱਚ ਕੀ ਐਸੀ ਅੱਛੀ ਖਸੂਸੀਅਤ ਹੈਗੀਆਂ ਨੇ ਜਿਹੜੀਆਂ ਜਿਹੜਾ ਹੈ ਨਾ ਗਾਹਕ ਆਪਣੀ ਤਰਫ ਉਹ ਅੰਨੇ ਵਾਹ ਜਿਹੜਾ ਹੈ ਨਾ ਉਹ ਇਨਸ਼ਾਅੱਲਾ ਆ ਜਾਵੇ ਜੀ ਕੀ ਖਸੂਸੀਅਤ ਨੇ ਆਪਣੀ ਘੋੜੀ ਦੇ ਵਿੱਚ ਕੋਈ ਡਾਂਸ ਡੂਨਸ ਹੈ ਕੋਈ ਦੌੜ ਹੈ ਕੋਈ ਛੁਤਰੀ ਚਾਲ ਹੈ ਜਾਂ ਇਹ ਕੀ ਇਹਦੇ 'ਚ ਗੋਨੇ ਕਹਿੰਦੇ ਨੇ ਟੋਰਾ ਘੋੜੀ ਸਾਡੀ ਕੋਲ ਇੱਕ ਗਾਮ ਸਿਰਫ ਟੁੱਟਦੀ ਹੈ ਦੌੜ ਮਾਸ਼ਾਅੱਲਾ ਬੜੀ ਸੋਹਣੀ ਹੈ ਠੀਕ ਹੈ ਬੜਾ ਸੋਹਣਾ ਦੌੜਦੀ ਹੈ ਠੀਕ ਹੈ ਉਸ ਤੋਂ ਪਿੱਛੇ ਘੋੜੀ ਸਾਡੀ 6 ਮਹੀਨਿਆਂ ਦੀ ਗੱਭਣ ਹੈ ਬਿਲਕੁਲ ਸਹੀ ਹੈ ਜੀ ਆ ਘੋੜਾ ਮਿਲਾਇਆ ਸੀ 6 ਮਹੀਨਿਆਂ ਦੀ ਗੱਭਣ ਅੱਛਾ ਅਗਰ ਕੋਈ ਬੰਦਾ ਫਰਜ਼ ਕੀਤੇ ਕੋਈ ਕਹਿੰਦਾ ਕਿ ਜੀ ਸਾਨੂੰ ਅਲੀ ਭਾਈ ਇਹਦੀ ਗਰੰਟੀ ਦਿਓ ਜੀ ਗਰੰਟੀ ਇਨਸ਼ਾਅੱਲਾ ਗਰੰਟੀ ਚੀਜ਼ ਦੀ ਦਿਓਗੇ ਬਿਲਕੁਲ ਗਰੰਟੀ ਜਿਹੜਾ ਨਾ ਇਹ ਜੀ 6 ਮਹੀਨਿਆਂ ਦੀ ਜਿਹੜੀ ਗੱਭਣ ਹੈਗੀ ਤੇ ਗਰੰਟੀ ਅਸੀਂ ਦਿਆਂਗੇ ਗਰੰਟੀ ਨਾਲ ਗੱਭਣ ਦੀ ਇਨਸ਼ਾਅੱਲਾ ਠੀਕ ਹੋ ਗਿਆ ਅੱਛਾ ਅਲੀ ਭਾਈ ਤੁਸੀਂ ਇਹ ਜ਼ਰਾ ਦੱਸ ਦਿਓ ਕਿ ਇਹਦਾ ਤੁਸੀਂ ਕਿਉਂਕਿ ਅਕਸਰ ਜਿਹੜਾ ਨਾ ਵੀਡੀਓ ਦੇ ਵਿੱਚ ਉਹ ਇਤਰਾਜ਼ ਕਰਦੇ ਨੇ ਕਿ ਜੀ ਤੁਸੀਂ ਕੀਮਤ ਨਹੀਂ ਪੁੱਛਦੇ ਜੀ ਤੇ ਜਨਾਬ ਕੀਮਤ ਦੇ ਬਾਰੇ 'ਚ ਤੁਸੀਂ ਦੱਸੋ ਕਿ ਇਹਦੀ ਕੀ ਕੀਮਤ ਹੈ ਜਾਂ ਕੀ ਤਰੀਕੇਕਾਰ ਹੈ ਤੁਹਾਡਾ ਕੀਮਤ ਇਹਦੀ ਭਾਅ ਜੀ ਆਪਣਾ ਨੰਬਰ ਜਿਹੜਾ ਮੈਂ ਉਹ ਵੀਡੀਓ ਦੇ ਵਿੱਚ ਦੇ ਦਿੰਦਾ ਵਾਂ ਉਹ ਜਿਹੜੇ ਭਾਈ ਸਾਡਾ ਨੰਬਰ ਵੇਖਣਗੇ ਉਹ ਕਾਲ ਕਰਨਗੇ ਜਿਨ੍ਹਾਂ ਨੂੰ ਚੰਗੀ ਲੱਗੇਗੀ ਉਹ ਸਾਡੇ ਕੋਲ ਨੰਬਰ ਪੁੱਛਣਗੇ ਕੀਮਤ ਉਹਨਾਂ ਨੂੰ ਫੋਨ 'ਤੇ ਕੀਮਤ ਦੱਸਾਂਗੇ ਇੰਝ ਅਸੀਂ ਵਾਜ਼ਿਆ ਨਹੀਂ ਦੇ ਦੱਸਦੇ ਠੀਕ ਹੋ ਗਿਆ ਯਾਨੀ ਕਿ ਇਹ ਜਿਹੜਾ ਹੈਗਾ ਨਾ ਤੁਸੀਂ ਅਗਰ ਕੋਈ ਤੁਹਾਨੂੰ ਕੋਈ ਲੈਣ ਵਾਲਾ ਹੋਵੇਗਾ ਉਹ ਸਾਡੇ ਨਾਲ ਕਾਲ ਕਰੇਗਾ ਤੁਹਾਨੂੰ ਤੇ ਉਹਨੂੰ ਤੁਸੀਂ ਜਿਹੜਾ ਨਾ ਕੀਮਤ ਫੇਰ ਤੁਸੀਂ ਉਸ ਵਕਤ ਕਾਲ ਤੇ ਅਸੀਂ ਇੰਜ ਕੈਮਰਾਮੈਨ ਤੁਸੀਂ ਕੈਮਰੇ ਦੇ ਜ਼ਰੀਏ ਨਹੀਂ ਦੱਸਣਾ ਚਾਹੁੰਦੇ ਅੱਛਾ ਠੀਕ ਹੋ ਗਿਆ ਤੁਸੀਂ ਇਹ ਦੱਸੋ ਕਿ ਜਿਹੜਾ ਹੈਗਾ ਇਹਦੀ ਉਮਰ ਕਿੰਨੀ ਕੁ ਹੈਗੀ ਘੋੜੀ ਦੀ ਉਮਰ ਇਹਦੀ ਹੋ ਚੱਲੀ ਜੇ ਤਕਰੀਬਨ 4 ਸਾਲ ਹਾਂਜੀ 3.5 ਤੋਂ 4 ਸਾਲ ਹੋ ਮੂੰਹ ਪੱਟੋ ਖਾਂਦੇ ਜ਼ਰਾ ਉਤਰੇ ਹੁਣ ਵਹਿੰਦੇ ਥੱਲੜੇ ਪਾਈ ਦੇ ਦੰਦ ਕੱਢਦੀ ਪਈ ਇੱਕ ਮਿੰਟ ਰੁਕ ਤੇ ਜਾ ਨੀ ਕੰਨੀਆਂ ਦੇ ਜੇ ਅੱਛਾ ਸੈਂਟਰ ਦਾ ਦੰਦ ਅੱਛਾ ਉਹ ਵਿਰਲੇ ਦੰਦ ਹੋਏ ਵਿਰਲਾ ਵਿਰਲੇ ਹੋਏ ਚਾਰ ਅਸਲ 4-5 ਜੇ ਨਹੀਂ ਲੱਗੀ ਪੂਰੀ ਨਿਕਲਦੇ ਪਏ ਕੰਨੀਆਂ ਦੇ ਦੰਦ ਕੱਢਦੀ ਅੱਛਾ ਠੀਕ ਹੈ ਲਓ ਜੀ ਤੁਹਾਨੂੰ ਜਿਹੜਾ ਹੈਗਾ ਨਾ ਘੋੜੇ ਦਾ ਮੂੰਹ ਪੱਟ ਕੇ ਵਿਖਾ ਦਿੱਤਾ ਅੱਛਾ ਇੱਕ ਪਾਸੋਂ ਜਿਹੜੀ ਇਹਦੀ ਅੱਖ ਸਫੇਦ ਹੈ ਇੱਕ ਪਾਸੋਂ ਇਹਦੀ ਬਲੈਕ ਹੈ ਜੀ ਬਿਲਕੁਲ ਇਹ ਥੋੜ੍ਹਾ ਜਿਹਾ ਨਾ ਵਿੱਚ ਅੱਖ ਦੇ ਹੈ ਇਹਦਾ ਚਿੱਟਾ ਕਲਰ ਇੱਧਰ ਜ਼ਰਾ ਕਰੀ ਇਹ ਵੀ ਜ਼ਰਾ ਅਸੀਂ ਜਨਾਬ ਵਿਖਾ ਦਈਏ ਤੁਹਾਨੂੰ ਇਹ ਘੋੜੀ ਦਾ ਜਿਹੜਾ ਇੱਕ ਡੇਲਾ ਹੈਗਾ ਇਹ ਵਾਲਾ ਡੇਲਾ ਇਹ ਬਲੈਕ ਹੈ
ਠੀਕ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਹਲਕਾ ਜਿਹਾ ਜਿਹੜਾ ਨਾ ਉਹ ਸ਼ੇਡ ਹੈਗਾ ਜੇ ਵਾਈਟ ਦਾ। ਇਹਦੇ ਮੁਤਬਾਦਲ ਹੀ ਅਗਰ ਤੁਸੀਂ ਦੂਸਰੇ ਆਨੇ ਬੰਨੇ ਆਵੋਗੇ, ਅੱਖ ਬੰਨੇ ਆਵੋਗੇ, ਤਾਂ ਇਹਦੀ ਜਿਹੜੀ ਅੱਖ ਹੈਗੀ ਹੈ ਬਿਲਕੁਲ ਜਿਹੜਾ ਨਾ ਇਹ ਦੋ ਰੰਗੀ ਅੱਖ ਹੈ, ਤੁਸੀਂ ਕਹਿ ਦਿਓ ਇੱਕ ਕਾਲੀ ਹੈ ਅਤੇ ਇੱਕ ਚਿੱਟੀ ਅੱਖ ਹੈਗੀ ਇਹਦੀ, ਅਤੇ ਮੱਥਾ ਜਿਹੜਾ ਇਹਦਾ ਹੈਗਾ ਉਹ ਵਾਈਟ ਹੈ ਪਿੱਛੋਂ, ਅਤੇ ਇਹ ਤਿੰਨ ਲੱਤਾਂ ਜਿਹੜੀਆਂ ਨੇ ਉਹ ਪਿਓਰ ਨੇ, ਅਤੇ ਇੱਕ ਦੇ ਉੱਤੇ ਇਹਦਾ ਆਪਦਾ ਹੀ ਰੰਗ ਜਿਹੜਾ ਜੈਨੂਇਨ ਜਿਹੜਾ ਰੰਗ ਹੈਗਾ ਨਾ ਉਹਦੀ ਲੱਤ ਦੇ ਉੱਤੇ ਮਾੜੀ ਜਿਹੀ ਲੀਕ ਹੈਗੀ ਹੈ, ਚਾਰੇ ਚਿੱਟੀਆਂ ਨੇ। ਅਤੇ ਲਓ ਜਨਾਬ ਇਹ ਇਹਦੀ ਹਾਈਟ ਅਸੀਂ ਤੁਹਾਨੂੰ ਜਿਹੜੀ ਹੈ ਨਾ ਉਹ ਜਨਾਬ ਮਿਣ ਕੇ ਦੱਸਦੇ ਹਾਂ ਇਹਦੀ ਹਾਈਟ ਕਿੰਨੀ ਹੈਗੀ ਹੈ, ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਇਹ ਹੰਨਾ ਹੈਗਾ, ਹੰਨੇ ਤੋਂ ਜਿਹੜਾ ਹੈਗਾ ਨਾ ਇਹਦੇ ਪਿੱਛੋਂ ਸੁੰਬ ਤੋਂ ਅਸੀਂ ਲੱਗ ਜਾਂਦੇ ਹਾਂ, ਬਿਸਮਿਲਲਾ ਰਹਿਮਾਨ ਰਹੀਮ, ਖੋਲੋ ਜਾ ਥੱਲੇ ਰੱਖ, ਇੱਕ ਦੋ ਤਿੰਨ ਚਾਰ, ਅਤੇ ਜਨਾਬ ਇਹ ਜਿਹੜਾ ਹੁਣ ਅਲੀ ਭਾਈ ਨੇ ਇਹਦੇ ਉੱਤੇ ਸਾਨੂੰ, ਅੱਛਾ ਅਲੀ ਭਾਈ ਇੱਕ ਹੋਰ ਤੁਸੀਂ ਦੱਸੋ ਇਹ ਰੇੜੇ ਰੂੜੇ ਦੇ ਵਿੱਚ ਵੀ ਲਾਈ ਰੱਖੀ ਹੈ, ਕਿਉਂਕਿ ਇਹ ਦਾਗ ਨੇ ਦਮ ਜਿਹਾ ਪਿਆ, ਖੁਰਕੀਆਂ ਛੁਰਕੀਆਂ ਕੋਈ ਰੇੜੇ ਰੂੜੇ 'ਚ ਨਹੀਂ ਲੱਗੀ। ਇਹਦੇ ਕੋਲ ਅੱਛਾ ਜਿਹੜਾ ਪੈਰ ਦੇ ਉੱਤੇ ਦਾਗ ਹੈਗਾ, ਇਹਨੂੰ ਜਿੰਦਰਾ ਮਾਰੀ ਦਾ ਜਦ ਇਹ ਨਿਵਲ ਦਾ ਨਿਸ਼ਾਨ, ਨਿਵਲ ਦਾ ਨਿਸ਼ਾਨ ਵੱਜਾ ਹੀ ਰਹਿੰਦਾ, ਫਿਰ ਡੇਰਾ ਜੋ ਹੋਇਆ ਬਾਰ ਬਾਰ ਅਤੇ ਉੱਥੇ ਫਿਰ 24 ਘੰਟੇ ਮਾਰੀ। ਹੋਰ ਜਿਸਮ ਦੇ ਉੱਤੇ ਜੀ ਕੋਈ ਨਿਸ਼ਾਨ ਨਹੀਂ ਹੈ, ਅਤੇ ਇਹ ਤੁਸੀਂ ਸਾਰਾ ਤੁਸੀਂ ਵੇਖ ਸਕਦੇ ਜੇ ਇਹ ਕਿਹਦਾ, ਇਹ ਕੋਈ ਨਿਸ਼ਾਨ ਹੈ ਵੈਸੇ ਖੁਰਕੀ ਖੁਰਲੀ ਦੇ ਨਾਲ ਨਾ ਰਗੜਾ ਰੁਗੜਾ ਮਾਰਦੀ ਰਹਿੰਦੀ। ਲਓ ਜੀ ਸਾਰੀ ਤੁਸੀਂ ਜਿਹੜਾ ਨਾ ਘੋੜੀ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ, ਵਾਈਟ ਕਲਰ ਤੋਂ ਦਿਖਾ ਦਿੱਤੀ, ਹੁਣ ਅਲੀ ਉੱਤੇ ਚੜ੍ਹ ਕੇ ਜਿਹੜਾ ਨਾ ਉਹ ਅਸੀਂ ਘੋੜੀ ਦੇ ਟਰਾਈ ਟੋਰ ਤੁਹਾਨੂੰ ਦਵਾਉਂਦੇ ਹਾਂ ਟੋਰ ਕੇ, ਤਾਂ ਕਿ ਜਿਹੜਾ ਉਹ ਕਹਿੰਦੇ ਪਏ ਨੇ ਨੰਬਰ ਜਿਹੜਾ ਹੈਗਾ ਜੀ ਟਰਾਈ ਤੋਂ ਬਾਅਦ ਜਿਹੜਾ ਹੈਗਾ ਨਾ ਨੰਬਰ, ਕਈ ਵਾਰੀ ਨਹੀਂ ਬੰਦੇ ਨੂੰ ਚੇਤਾ ਰਹਿੰਦਾ ਤਾਂ ਅਲੀ ਦਾ ਨੰਬਰ ਜ਼ਰਾ ਲੈ ਲਓ। ਅਲੀ ਭਾਈ ਨੰਬਰ ਦੱਸੋ ਆਪਣਾ, ਨੰਬਰ 0311-4497-830। ਦੁਬਾਰਾ ਫਿਰ ਦੱਸ ਦਿਓ, 0311-4497-830। ਇਹ ਵਟਸਐਪ ਨੰਬਰ ਵੀ ਹੈ ਅਤੇ ਲੋਕਲ ਕਾਲ ਵੀ ਇਹਦੇ 'ਤੇ ਹੋ ਜਾਵੇਗੀ, ਅਤੇ ਵਟਸਐਪ 'ਤੇ ਰਾਬਤਾ ਕਰਨਾ ਹੋਵੇ ਤਾਂ ਵਟਸਐਪ 'ਤੇ ਹੋ ਜਾਵੇਗਾ। ਠੀਕ ਹੈ ਜੀ, ਲਓ ਜਨਾਬ ਵਟਸਐਪ ਦੇ ਉੱਤੇ ਰਾਬਤਾ ਵੀ ਹੋ ਜਾਵੇਗਾ ਅਤੇ ਲੋਕਲ ਵੀ ਕਾਲ ਹੋ ਜਾਵੇਗੀ, ਅਤੇ ਅਲੀ ਭਾਈ ਦਾ ਤੁਸੀਂ ਚੜ੍ਹੋ ਇਹਦੇ ਉੱਤੇ ਜਿਹੜਾ ਨਾ ਇਹ ਟਰਾਈ ਇਹਦੀ ਟਰਾਈ ਟਰੂਈ ਅਸੀਂ ਤੁਹਾਨੂੰ ਦਿਖਾਈਏ ਨਾਜ਼ਰੀਨ ਨੂੰ। ਲਓ ਜਨਾਬ ਜਿਹੜਾ ਹੈਗਾ ਨਾ ਅਲੀ ਭਾਈ ਬਹਿ ਗਏ ਨੇ, ਅਤੇ ਹੁਣ ਟਰਾਈ ਟਰੂਈ ਤੁਹਾਨੂੰ ਦੇਣਗੇ, ਉੱਧਰੋਂ ਘੋੜੀ ਲੈ ਕੇ ਆਵਣਗੇ। ਸੈਂਟਰ ਦੇ ਉੱਤੇ ਹੋ ਜਾਣ, ਸੈਂਟਰ ਦੇ ਉੱਥੇ ਹੋ ਜਾ, ਤਾਂ ਕਿ ਇਹਨੇ ਜਦੋਂ ਪਜਾਵਣਾ ਅਤੇ ਘੋੜੀ ਰੁਕਣਾ ਨਹੀਂ ਹੈ, ਘੋੜੀ ਉਹ ਜਾ ਕੇ ਰੁਕੇਗੀ। ਆਹੋ ਆਹੋ ਅਲੀ ਸੂਏ 'ਤੇ ਆ ਜਾ। ਲਓ ਜਨਾਬ ਅਲੀ ਜਿਹੜਾ ਨਾ ਘੋੜੀ ਭਜਾ ਦਿੱਤੀ ਹੈ, ਅਤੇ ਮਾਸ਼ਾਅੱਲਾ ਤੁਸੀਂ ਦੇਖ ਸਕਦੇ ਜੇ। ਲਓ ਜੀ ਬਰਸੇਮ 'ਚ ਵੀ ਵੜ ਗਈ ਜੇ ਘੋੜੀ, ਘੋੜੀ ਕਿੱਥੋਂ ਰੁਕਦੀ ਭਾਅ ਜੀ। ਲਓ ਜਾਂ ਇਹ ਟਰਾਈ ਹੈਗੀ ਸੀ ਘੋੜੀ ਦੀ, ਅਤੇ ਮਾਸ਼ਾਅੱਲਾ ਤੁਸੀਂ ਦੇਖਦੇ ਪੈ ਜੇ ਕਿ ਘੋੜੀ ਉਹ ਚਲੀ ਗਈ ਹੈ ਅੱਗੇ ਤੱਕ ਚਲੀ ਗਈ ਹੈ, ਔਰ ਘੋੜੀ ਜਿਹੜੀ ਹੁਣ ਅਲੀ ਜਿਹੜਾ ਉਹ ਅੱਗੇ ਹੁਣ ਫੇਰ ਕੇ ਅਤੇ ਵਾਪਸ ਫਿਰ ਇਸ ਜਗ੍ਹਾ ਦੇ ਉੱਤੇ ਲੈ ਕੇ ਆਵੇਗਾ। ਜਨਾਬ ਅਗਰ ਤੁਸੀਂ, ਕਿਉਂਕਿ ਮੈਂ ਤੁਹਾਡੇ ਸਾਹਮਣੇ ਜਿਹੜਾ ਉਹ ਨੰਬਰ ਲੈਣ ਦੀ ਕੋਸ਼ਿਸ਼ ਕੀਤੀ ਉਹਨਾਂ ਕੋਲੋਂ, ਲੇਕਿਨ ਹਰ ਵੀਡੀਓ ਦੇ ਵਿੱਚ ਜਨਾਬ ਨੰਬਰ ਜਿਹੜਾ ਹੈਗਾ ਨਾ ਉਹ ਮਿਲ ਜਾਂਦਾ ਸੀ, ਲੇਕਿਨ ਕਿਉਂਕਿ ਅਗਰ ਮੈਂ ਨੰਬਰ ਨਾ ਦੇਵਾਂਗਾ ਤਾਂ ਤੁਸੀਂ ਕਹੋਗੇ ਕਿ ਸ਼ਾਇਦ ਬਾਬਾ ਜੀ ਤੁਸੀਂ ਨੰਬਰ ਆਪਣੇ ਕੋਲ ਰੱਖ ਲਿਆ, ਜਾਂ ਕੀਮਤ ਦੀ ਜਿਹੜਾ ਤਾਈਨ ਹੈਗਾ ਤੁਸੀਂ ਆਪਣੇ ਕੋਲ ਰੱਖ ਲਿਆ। ਜਨਾਬ ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈ, ਮੈਂ ਜਿਹੜੇ ਬੰਦੇ ਕੋਲ ਆਇਆ ਉਹ ਕੀਮਤ ਨਹੀਂ ਦੱਸਣਾ ਚਾਹ ਰਿਹਾ, ਦੱਸਣਾ ਉਦੋਂ ਚਾਹ ਰਿਹਾ ਜਦੋਂ ਤੁਸੀਂ ਉਹਨੂੰ ਕਾਲ ਕਰੋਗੇ, ਅਤੇ ਮੈਂ ਤੁਹਾਨੂੰ ਨੰਬਰ ਉਹਦਾ ਜਿਹੜਾ ਹੈਗਾ ਨਾ ਉਹਦੇ ਸਾਹਮਣੇ ਤੁਹਾਨੂੰ ਦੇ ਦਿੱਤਾ, ਤੁਹਾਡੇ ਕੋਲ ਨੰਬਰ ਆ ਗਿਆ। ਅਗਰ ਤੁਸੀਂ ਖੁਆਇਸ਼ਮੰਦ ਜੇ ਤਾਂ ਜਨਾਬ ਉਹਦੇ ਨਾਲ ਕਾਲ ਕਰਕੇ ਜਿਹੜਾ ਨਾ ਉਹ ਪੁੱਛ ਸਕਦੇ ਜੇ, ਔਰ ਯਕੀਨ ਕਰੋ ਮੈਨੂੰ ਵੀ ਇਸ ਘੋੜੀ ਦੇ ਰੇਟ ਦਾ ਨਹੀਂ ਪਤਾ ਕਿ ਉਹਨੇ ਕੀ ਮੰਗਣਾ ਜਾਂ ਤੁਸੀਂ ਕੀ ਦੇਣਾ ਜਾਂ ਕੋਈ ਉਹ ਨਹੀਂ ਹੈਗਾ। ਤੁਸੀਂ ਖੁਦ ਉਹਦੇ ਨਾਲ ਜਿਹੜਾ ਹੈਗਾ ਨਾ ਕੰਟੈਕਟ ਕਰਕੇ ਅਤੇ ਤੁਸੀਂ ਆਪਣਾ ਜਿਹੜਾ ਉਹ ਲੈ ਸਕਦੇ ਜੇ, ਕਿਉਂਕਿ ਮੈਂ ਤਾਂ ਸਾਰੀ ਹਕੀਕਤ ਘੋੜੀ ਦੀ ਤੁਹਾਡੇ ਸਾਹਮਣੇ ਕਰ ਦਿੱਤੀ ਹੈ, ਹਰ ਚੀਜ਼ ਦਿਖਾ ਦਿੱਤੀ ਹੈ, ਉਹਦਾ ਟੋਰਾ ਸ਼ੋਰਾ ਦਿਖਾ ਦਿੱਤਾ, ਉਹਦੀ ਹਾਈਟ ਵਗੈਰਾ ਦਿਖਾ ਦਿੱਤੀ ਹੈ, ਅਤੇ ਮਾਸ਼ਾਅੱਲਾ ਟਰਾਈ ਟਰੂਈ ਵੀ ਉਹਨੇ ਘੋੜੀ ਦੀ ਲੈ ਲਈ ਹੈ, ਔਰ ਹਰ ਤਰੀਕੇ ਦੇ ਨਾਲ ਘੋੜੀ ਦੇ ਬਾਰੇ ਦੇ ਵਿੱਚ ਸਾਰੀਆਂ ਜਿਹੜੀ ਇਨਫੋਰਮੇਸ਼ਨ ਜ਼ਰੂਰੀ ਹੈ ਉਹ ਤੁਹਾਨੂੰ ਜਨਾਬ ਮੈਂ ਦੇ ਦਿੱਤੀ ਹੈ। ਅਤੇ ਕਿਉਂਕਿ ਕੋਈ ਚੀਜ਼ ਵੀ ਮੈਂ ਜ਼ਾਤੀ ਤੌਰ ਦੇ ਉੱਤੇ ਮੈਂ ਕੋਈ ਚੀਜ਼ ਜਿਹੜੀ ਨਾ ਆਪਣੇ ਕੋਲ ਨਹੀਂ ਰੱਖੀ, ਔਰ ਮੈਂ ਇਸ ਲਈ ਅਲੀ ਦੇ ਮੂੰਹੋਂ ਸਾਰੀ ਗੱਲ ਕਵਾਈ ਕਿ ਤੁਸੀਂ ਮੇਰੇ ਉੱਤੇ ਕੋਈ ਜਿਹੜਾ ਉਹ ਬਰੀ ਜ਼ਿੰਮਾ ਮੈਂ ਨਹੀਂ ਹੈਗਾ ਕਿਸੇ ਚੀਜ਼ ਦਾ, ਮੈਂ ਕੋਸ਼ਿਸ਼ ਕੀਤੀ ਕਿ ਹਰ ਚੀਜ਼ ਤੁਹਾਡੇ ਸਾਹਮਣੇ ਲੈ ਕੇ ਆਵਾਂ। ਅਤੇ ਜਨਾਬ ਅਗਰ ਤੁਸੀਂ ਖੁਆਇਸ਼ਮੰਦ ਜੇ
तो घोड़ी लैना चाहते जे ये 5 महीने की वह कहें नहीं जी गब्बने की है और 5 महीने के है कि वो इस चीज़ की गरंटी भी देंगे ने घोड़ी दे दोबारा मैं तुम्हें दे देना कि दो अखी जी है दो रंग दखा ने एक वाइट हैगी है एक ब्लैक हैगी है और 3 पैर जोड़े सफेद ने एक चुंदा आपका हल्का जहा वो कलर है और घोड़ी की जी हाइट हैगी 7 गिठा उनकी हाइट है और 7 गिठा जी मेरी 60 इंच उनकी जी है हाइट बनती है पिछों अगों पिछों घोड़ी तुम असी दिखा दी है जनाब तो ये एड्रैस दोबारा फिर असी तुहानू दस देना एड्रैस जिहड़ा हैगा शेखपुरे दे कोल अगले पासे करके टिब्बी अंबो वो एक इलाका हैगा छोटा जिहा पिंड है मैं अगे भी 1-2 बारी 3 बारी मैं गया तुहानू पता है कि हर वीडियो जिहड़ी है उन्हां दी मैं बनाई है उत्थे डेरे दे उत्ते अली पहले इन्हां दी वो घोड़ी हैगी सी जिहड़ी सियालकोट मुजम्मल नूं दित्ती 1,38,000 रुपए च जिहड़ी कि वो चली गई उस तों बाद एक ब्लैक रंग की घोड़ी जी इन्हां ने वेची है 1,70,000 रुपए की तो वो घोड़ी की वीडियो भी पहले पई हुई है तो उन्होंने रेट हैगा सी तो जनाब यह वीडियो तुहानू चंगी लगी होवे अच्छी लगी होवे तो जनाब लाइक एंड शेयर जरूर कीजिएगा तो जनाब नई वीडियो इंशाल्लाह फिर हाज़र होवांगे तो जेकर तुहाडे कोल भी इस तरह का कोई जानवर है तो तुसी सानू कॉल करके अपने कोल बुला सकते जेकर कोई तुसी इंदी जिहड़ी हाईलाइट्स है वो जनाब साढ़े नवे चैनल के उत्ते जिहड़ी है ना वो पई है उनका लिंक जिहड़ा डिस्क्रिप्शन दे विच है और उनका जिहड़ा पाकिस्तान हॉर्स वीडियो फोटोग्राफी वो चैनल का नाम है जनाब जिथे इस घोड़ी की हाईलाइट्स पई है वो चैनल साढ़े नू जिहड़ा ना तुसी वीर जे भरा जे उसनु सबसक्राइब करो लाइक एंड शेयर करो ताकि जिहड़ा साडा ये सफ़र जिहड़ा मुहब्बत वाला है वह अगे चलता रहे क्योंकि उस उन्दे चैनल दे विच साडा कीमत दे नाल कोई तलक नहीं सिर्फ वो मुहब्बत है जानवर दे नाल मुहब्बत है अकीदत है और तुहाडे भरावां नाल मुहब्बत है ताकि असी जान खूबसूरत जिहड़े जानवर पाकिस्तान दे साडे पाकिस्तान दे अंदर जानवर ने वो असी तुहानू दिखा सकीए तो तुसी वेख के तुसी भी खुश होंदे रहो तो मैं भी खुश हुंदा रहां तो मुल्क दे विच फेसबुक दे पेज भी साडा जनाब है उत्थे भी जाके तुसी लाइक करो तो उन्हें शेयर करो लोगों तो फॉलो उन्हें जरूर तुसी जनाब करो ताकि जिहड़ा हैगा ना साडा वो इस तरह यूट्यूब दे उत्ते फेसबुक दे उत्ते ते दूसरे हाईलाइट्स वाले चैनल दे उत्ते ये साडी यारी जिहड़ी ना बनी रहे तो जनाब इजाजत चाहते हैं जी नई इंशाल्लाह वीडियो फिर मुलाकात होगी रब रखा फी मानुल्लाह अल्लाह दी अमान जनाब।